आप लेहो तुम कथा सुधारी। सतनाम श्री वाहे गुरु साहिब जीओ, जिम गुरु हुकम जथो चित दीना, तिम पहने अर संगत कीना। एक दिन मह श्री हर गोविंद, बैठे दिपत संगता ब्रिंद। वाहिगुरु जी का खालसा, वाहिगुरु जी की फतेह। परम सन्मान जो गुरु की साजी नवाजी, गुरु रूप गुरु खालसा साध संगत जी, आप जी अत्यंत बड़ भागे हो गुरु के चरणों में हाजरियाँ भर के, संध्या दे दीवाना दी हाजरी भर के गुरु की बाणी दे पाठ कीर्तन श्रवण कीते हन। हर रोज़ सतगुरु छेवें पातशाह जी का पवित्र इतिहास श्रवण कर रहे हो। धन धन श्री गुरु हरगोबिंद साहब मीरी पीरी दे मालक छेवें पातशाह, दल भंजन गुरसूरमा बड़ जोधा परोपकारी पातशाह जी, बाबा बुढ़ा साहब जी दे अकाल चलाने तो पहला रामदास पहुँच गए और बाबा जी ने सतगुरां दे दर्शन करद्या करद्या पांच भूतक चोला त्याग के ब्रह्म अवस्था प्राप्त कर ली, ब्रह्मलीन हो गए। और बाबा जी का अंतम संस्कार करन तों बाद 13 दिन छेवें पातशाह जी गुरबाणी का प्रवाह चलांदे रहे। भाई गुरदास जी ने सारा पाठ किया, भोग पाया गया, बेअंत लंगर संगतां नूं छकाए गए और भाई गुरदास जी वर्गे गुरबाणी के पाठियां की गुरु के कीर्तनियां की बहुत सेवा की। ऐसी मर्यादा गुरु साहब बना रहे सन जिहड़ी आने वाले समय सिख करते रहन ते सिक्खी नाल जुड़े रहन। साध संगत जी, ये परंपरावां हन गुरु ने चलाईयां, जे आपां करदे रहांगे ते सिक्खी नाल जुड़े रहांगे। इन्हां परंपरा नूं छड्ड देंगे ना घर दे ना घाट दे, फिर साडा कोई हाल नहीं। गुरु साहब ने पाठ गुरु ग्रंथ साहब दा करवाया, सारा पाठ आप भी सुनिया। भाई पाना जी, भाई चंडा जी, भाई जलाल जी, होर जिहड़े बाबा बुढ़ा जी दे बच्चे पोते पड़ोते सब ने सुनिया। इस तरह ये मर्यादा कायम हुई। सो इस तों बाद सारी मर्यादा करन तों बाद जदों भोग पै गया, गुरु जी ने खुशी विच बिलावल राग, फिर क्योंकि इत्थों तक बैराग बनिया होया सी, बैराग की समाप्ति हो गई। हुण फिर जिहड़ा बिलावल दा, क्योंकि संसार इवें ही चलदा, एक पासे गमी है एक पासे खुशी है, संसार का प्रवाह अनादि चलिया आ रहा। सो इस तरह गुरु साहब ने मर्यादा बनी सारी। कीर्तन की भी मर्यादा है, किहड़े समय किहड़ा राग गाना, किहड़ा शब्द पढ़ना है, ये सारिया रीतां गुरु साहब ने कायम कीतियां। सो इस तो अगली कथा प्रेम नाल सरवण करिए। सारी संगत आखिए सतनाम श्री वाहे गुरु साहिब जी, सतनाम श्री वाहे गुरु साहिब जी। जिम गुर हुकम जथो चित दीना, जिस तरह महाराज जी ने सतगुरु छेवें पातशाह जी ने हुक्म दिता, तिम पहने अर संगत कीना। भाई पाना जी अते सारी संगत ने उस तरह ही किया है। एक दिन मह श्री हर गोविंद, एक दिन छेवें पातशाह मीरी पीरी दे मालक गुरु हर गोविंद साहब जी, बैठे दिबत संगता ब्रिंद। संगतां च दवान लाई बैठे हन, संगतां गुरु हरगोबिंद साहब दे दर्शन कर रहियां हन। एक अंगना तिह छिन आई, उस वेले एक बीबी जिहदी उम्र 40-45 साल टप चुकी सी, ओह गुरु दे दरबार विच हाजर होई है। ऊची धुन सों बिनै सुनाई, ते भरे दीवान च माई ने हथ जोड़ ले, ते बीबी उच्ची आवाज़ विच लुक छिप के नहीं, उन्हें भरे दीवान विच अरदास कीती है। हांजी, सुनो गुरु हम बसते पट्टी, कहन लगी सच्चे पातशाह मैं पट्टी तो आई हाँ, पट्टी दी रहन वाली हाँ।
ਦੇਸਾਂ ਨਾਮ ਜਾਤ ਕੀ ਜੱਟੀ। ਮੈਂ ਜਾਤ ਦੀ ਜੱਟੀ ਹਾਂ, ਜੱਟਾਂ ਦੀ ਧੀ ਹਾਂ, ਜੱਟਾਂ ਦੇ ਘਰ ਵਿਆਹੀ ਹਾਂ, ਅਤੇ ਦੇਸਾਂ ਮੇਰਾ ਨਾਮ ਹੈ। ਕੁਲ ਸਿੱਧੂ ਮਹਿਮੋ ਕਹੁ ਵਿਆਹੀ। ਮੇਰੇ ਸਹੁਰੇ ਸਿੱਧੂ ਗੋਤ ਦੇ ਜੱਟ ਹਨ, ਮੈਂ ਸਿੱਧੂਆਂ ਵਿੱਚ ਵਿਆਹੀ ਹਾਂ। ਸੁਣ ਜਸ ਬਹੁ ਆਈ ਤੁਮ ਪਾਹੀ। ਮਹਾਰਾਜ ਤੁਹਾਡੀ ਸੋਭਾ ਸੁਣ ਕੇ ਆਈ ਹਾਂ, ਮੈਂ ਸੋਭਾ ਸੁਣ ਕੇ ਆਇਆ ਉੱਚਾ ਦਰ ਬਾਬੇ ਨਾਨਕ ਦਾ। ਧੰਨ ਗੁਰੂ ਨਾਨਕ ਦਾ ਘਰ ਸਾਰਿਆਂ ਤੋਂ ਵੱਡਾ ਹੈ, ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨ ਵਾਲਾ ਬਾਬਾ। ਮੈਂ ਮਹਾਰਾਜ ਗੁਰੂ ਛੇਵੇਂ ਪਾਤਸ਼ਾਹ ਜੀ ਤੁਹਾਡੇ ਚਰਨਾਂ ਵਿੱਚ ਬੜੀ ਆਸ ਲੈ ਕੇ ਆਈ ਹਾਂ। ਆਸਾ ਵੰਤਨ ਕੀ ਨਿਤ ਆਸਾ। ਮਹਾਰਾਜ ਤੁਸੀਂ ਆਪਣੇ ਕੋਲ ਆਏ ਹੋਏ ਸ਼ਰਧਾਲੂਆਂ ਦੀ ਸ਼ਰਧਾ ਪੂਰੀ ਕਰਦੇ ਹੋ, ਆਸਾਵੰਤਾਂ ਦੀ ਆਸ ਪੂਰੀ ਕਰਦੇ ਹੋ। ਆਸਾਵੰਤੀ ਆਸ ਗੁਸਾਈ ਪੂਰੀ ਹੈ, ਹੇ ਸੱਚੇ ਪਾਤਸ਼ਾਹ ਮੇਰੀ ਆਸਾ ਪੂਰੀ ਕਰੋ। ਪੁਰਬਤ ਹੋ ਰਾਵਰ ਪਰਵਾਸਾ। ਮੈਨੂੰ ਇਹ ਭਰੋਸਾ ਹੈ ਤੁਸੀਂ ਸਭ ਦੀ ਆਸਾ ਪੂਰੀ ਕਰਦੇ ਹੋ। ਪੁੱਤਰ ਨਹੀਂ ਉਪਜਤ ਹੈ ਮੇਰੇ। ਮਹਾਰਾਜ ਮੇਰਾ ਦੁਖੜਾ ਸੁਣੋ, ਮੇਰੇ ਘਰ ਪੁੱਤਰ ਨਹੀਂ ਹੁੰਦਾ, ਉਮਰ ਵੱਡੀ ਹੋ ਗਈ ਹੈ। ਮਹਾਰਾਜ ਦੁਨੀਆ ਮਿਹਣੇ ਮਾਰਦੀ ਹੈ, ਮਹਾਰਾਜ ਸਹੁਰੇ ਪਰਿਵਾਰ ਦੇ ਸ਼ਰੀਕੇ ਵਾਲੀਆਂ ਸ਼ਰੀਕਣਾਂ ਵੀ ਹੁਣ ਗੱਲਾਂ ਕਰਦੀਆਂ ਨੇ ਕਿ ਇਹ ਦੇਸਾਂ ਦੇ ਘਰ 'ਤੇ ਬੱਚਾ ਹੋਣਾ ਹੀ ਕੋਈ ਨਹੀਂ। ਹਾਂਜੀ, ਹਾਰੀ ਕਰ ਉਪਚਾਰ ਕਨੇਰੇ। ਮਹਾਰਾਜ ਮੈਂ ਬੜੇ ਉਪਚਾਰ ਕੀਤੇ ਨੇ, ਬੜੇ ਇਲਾਜ ਕੀਤੇ ਨੇ, ਬੜੀਆਂ ਦਵਾਈਆਂ ਖਾਧੀਆਂ ਨੇ, ਅਤੇ ਬੜੇ ਬੜੇ ਪੀਰਾਂ ਫਕੀਰਾਂ ਦੀਆਂ ਮੈਂ ਚੌਂਕੀਆਂ ਵੀ ਭਰੀਆਂ ਨੇ, ਕਿਉਂਕਿ ਮਾਂ ਬਣਨ ਵਾਸਤੇ, ਇਸਤਰੀ ਮਾਂ ਬਣਨ ਵਾਸਤੇ ਹਰ ਤਰ੍ਹਾਂ ਦੇ ਜਫਰ ਜਾਲਦੀ ਹੈ। ਮੇਰੀ ਕੁੱਖ ਹਰੀ ਹੋ ਜਾਵੇ, ਮੇਰੀ ਗੋਦ ਵਿੱਚ ਮੇਰਾ ਲਾਲ, ਮੇਰਾ ਪੁੱਤਰ, ਮੇਰਾ ਬੱਚਾ ਖੇਡੇ, ਇਹ ਹਰ ਇੱਕ ਇਸਤਰੀ ਦੀ ਤਮੰਨਾ ਹੁੰਦੀ ਹੈ। ਹਾਂਜੀ, ਅਬ ਸਮੀਪ ਤੁਮਰੇ ਚਲ ਆਈ। ਮਹਾਰਾਜ ਮੈਂ ਦੁਨੀਆ ਦੇ ਸਾਰੇ ਹੀਲੇ ਕਰਕੇ ਥੱਕ ਗਈ ਹਾਂ, ਨਿਰਾਸ਼ ਹੋ ਗਈ ਹਾਂ, ਕਿਸੇ ਪਾਸਿਓਂ ਖੈਰ ਨਹੀਂ ਮਿਲੀ। ਵੈਦਾਂ ਹਕੀਮਾਂ ਡਾਕਟਰਾਂ ਦੀਆਂ ਦਵਾਈਆਂ ਵੀ ਕੁਛ ਨਹੀਂ ਕਰ ਸਕੀਆਂ, ਅਤੇ ਬਾਬਿਆਂ ਦੀਆਂ ਚੌਂਕੀਆਂ ਭਰ ਕੇ ਵੀ ਮੇਰੀ ਕੋਈ ਆਸ ਪੂਰੀ ਨਹੀਂ ਹੋਈ। ਦੇਹੋ ਸੁਤ ਮੋਹ ਕਹੋ ਲਖ ਸ਼ਰਨਾਈ। ਇਹ ਸੱਚੇ ਪਾਤਸ਼ਾਹ ਹੁਣ ਮੈਂ ਹਾਰ ਕੇ ਤੇਰੀ ਸ਼ਰਨ 'ਚ ਆਈ ਹਾਂ, ਅਤੇ ਮੇਰੀ ਝੋਲੀ 'ਚ ਇੱਕ ਪੁੱਤਰ ਦੀ ਦਾਤ ਪਾ ਦੇ, ਮੈਨੂੰ ਮਾਂ ਬਣਾ ਦੇ, ਬਸ ਮੇਰੇ 'ਤੇ ਇੰਨੀ ਕਿਰਪਾ ਕਰ ਦੇ। ਸ਼੍ਰੀ ਹਰਗੋਬਿੰਦ ਸੁਨਤ ਉਚਾਰਾ। ਇੱਦਾਂ ਦੀਵਾਨ ਸੱਜਿਆ ਸੀ, ਸੰਗਤ ਬੈਠੀ ਸੀ, ਇਸ ਬੀਬੀ ਨੇ ਹੱਥ ਜੋੜ ਕੇ ਜਦੋਂ ਅਰਦਾਸ ਕੀਤੀ ਨਾ, ਅਤੇ ਸੱਚੇ ਪਾਤਸ਼ਾਹ ਉਹਦੀ ਅਰਦਾਸ ਸੁਣ ਕੇ ਬੋਲੇ। ਲਿਖਿਓ ਨਹੀਂ ਸੁਤ ਤੋਂ ਹਿਲ ਲਾਰਾ। ਮੱਥਾ ਪੜ੍ਹ ਲਿਆ ਮਾਈ ਦਾ, ਕਹਿਣ ਲੱਗੇ ਮਾਈ ਤੇਰੇ ਮੱਥੇ ਦੇ ਪੁੱਤਰ ਲਿਖਿਆ ਹੀ ਕੋਈ ਨਹੀਂ, ਤੇਰੇ ਕਰਮਾਂ 'ਚ ਪੁੱਤਰ ਨਹੀਂ, ਇਸ ਕਰਕੇ ਨਹੀਂ ਹੋਇਆ, ਕਿਉਂਕਿ ਜੋ ਵਾਹਿਗੁਰੂ ਨੇ ਕਿਸੇ ਦੇ ਕਰਮਾਂ 'ਚ ਲਿਖਿਆ ਹੁੰਦਾ ਉਹਨੂੰ ਮਿਲ ਜਾਂਦਾ, ਜੇ ਨਾ ਲਿਖਿਆ ਹੋਵੇ ਨਹੀਂ ਮਿਲਦਾ। ਸੁਨਤ ਉਦਾਸ ਪਹੀ ਸਹਿ ਚਿੰਤਾ। ਇੱਦਾਂ ਗੁਰੂ ਸਾਹਿਬ ਦਾ ਜਵਾਬ ਹੋ ਗਿਆ, ਮਾਂ ਬਣਨ ਦੀ ਆਸ ਲੈ ਕੇ ਆਈ ਹੋਈ ਉਹ ਮਾਈ ਨਿਰਾਸ਼ ਹੋ ਗਈ, ਚਿੰਤਾ 'ਚ ਪੈ ਗਈ। ਲਖਿਓ ਭਾਗ ਮਮ ਨਹਿ ਸੁਤਵੰਤਾ। ਬੜੀ ਜ਼ਿਆਦਾ ਦੁਖੀ ਹੋਈ, ਬਹੁਤ ਜ਼ਿਆਦਾ ਨਿਰਾਸ਼ ਹੋਈ। ਗੁਰੂ ਸਾਹਿਬ ਨੇ ਸਾਫ ਜਵਾਬ ਤਾ ਵੀ ਤੇਰੇ ਘਰ ਦੇ ਪੁੱਤਰ ਲਿਖਿਆ ਹੀ ਕੋਈ ਨਹੀਂ ਹੋਣਾ, ਕਿੱਥੋਂ ਹੈ। ਉਹ ਨਿਰਾਸ਼ ਹੋ ਕੇ ਮੁੜੀ ਹੈ। ਬਹੁਤ ਬਸੂਰਤ ਕਿਸ ਥਲ ਬੈਸੀ। ਅਤੇ ਉਹ ਨਾ ਝੂਰਦੀ ਹੋਈ, ਬਹੁਤ ਜ਼ਿਆਦਾ ਪਰੇਸ਼ਾਨ ਹੋ ਗਈ, ਜਦੋਂ ਗੁਰੂ 'ਤੇ ਆਸ ਲੈ ਕੇ ਆਈ ਸੀ ਆਸ ਪੂਰੀ ਨਹੀਂ ਹੋਈ, ਅਤੇ ਝੂਰਦੀ ਹੋਈ ਨਾ ਪਿੱਛੇ ਜਾ ਕੇ ਕਿਤੇ ਗੁਰੂ ਦੇ ਦਰਬਾਰ ਤੋਂ ਬਾਹਰ ਨਿਕਲ ਕੇ ਕਿਤੇ ਬੈਠ ਗਈ। ਦੇਖੀ ਚਰਤ ਗੁਰਦਾਸ ਹੈ ਤੈਸੀ। ਅਤੇ ਭਾਈ ਗੁਰਦਾਸ ਜੀ ਦੀ ਨਿਗ੍ਹਾ ਪੈ ਗਈ, ਬ੍ਰਹਮ ਗਿਆਨੀ ਭਾਈ ਗੁਰਦਾਸ ਜੀ ਦੀ ਬੜੀ ਨਿਗ੍ਹਾ ਤੇਜ਼ ਸੀ। ਉਹਨਾਂ ਨੇ ਵੇਖਿਆ ਮਾਈ ਵਿਚਾਰੀ ਬਹੁਤ ਦੁਖੀ ਹੋ ਗਈ ਹੈ, ਉਦਾਸ ਬੈਠੀ ਹੈ। ਦੁਖੀ ਜਾਨ ਬੂਝੀ ਕਿਆ ਪਹਿਓ। ਅਤੇ ਭਾਈ ਗੁਰਦਾਸ ਜੀ ਕਿਤੋਂ ਕੋਲੋਂ ਲੰਘ ਰਹੇ ਸਨ, ਉਹ ਰੋ ਰਹੀ ਸੀ, ਅਤੇ ਰੋਂਦੀ ਨੂੰ ਵੇਖ ਕੇ ਭਾਈ ਸਾਹਿਬ ਪੁੱਛਦੇ ਨੇ ਮਾਈ ਕਿਉਂ ਰੋਂਦੀ ਹੈ, ਕਿਉਂ ਸੁਚਿੰਤ ਮਨ ਅਪਨੋ ਕੀਓ। ਤੂੰ ਫਿਰ ਚਿੰਤਾ 'ਚ ਪਈ ਹੈ, ਕੋਈ ਤੈਨੂੰ ਕੋਈ ਤਕਲੀਫ ਹੈ, ਕੋਈ ਪਰੇਸ਼ਾਨੀ ਹੈ ਜੋ ਤੂੰ ਰੋ ਰਹੀ ਹੈ।
ਧੀ ਨੇ ਸਗਰੀ ਕਥਾ ਸੁਣਾਈ। ਮਾਈ ਰੋਂਦੀ ਰੋਂਦੀ ਕਹਿਣ ਲੱਗੀ ਭਾਈ ਸਾਹਿਬ ਜੀ ਨੂੰ ਕਿ ਬਾਬਾ ਜੀ ਮੈਂ ਬੜੀ ਦੁਖੀ, ਮੈਂ ਕੋਈ ਦਵਾਈ ਕੋਈ ਇਲਾਜ ਨਹੀਂ ਛੱਡਿਆ ਅਤੇ ਕੋਈ ਬਾਬਾ ਸੰਤ ਫਕੀਰ ਹਿੰਦੂ ਮੁਸਲਮਾਨ ਡੇਰੇਦਾਰ ਬਾਬਾ ਜਿੱਥੇ ਮੈਂ ਦੁਆ ਨਹੀਂ ਕਰਾਈ ਅਰਦਾਸ ਨਹੀਂ ਕਰਾਈ। ਮੇਰੇ ਘਰ ਇੱਕ ਪੁੱਤਰ ਹੋ ਜਾਵੇ ਇਹਦੇ ਵਾਸਤੇ ਮੈਂ ਹਰ ਤਰ੍ਹਾਂ ਦੇ ਜਪ ਤਪ ਕੀਤੇ ਹਨ ਪਰ ਮੈਨੂੰ ਰੱਬ ਨੇ ਪੁੱਤਰ ਨਹੀਂ ਦਿੱਤਾ। ਅੱਜ ਮੈਂ ਗੁਰੂ ਕੋਲ ਆਈ ਸੀ ਅਤੇ ਗੁਰੂ ਨੇ ਵੀ ਜਵਾਬ ਦੇ ਦਿੱਤਾ ਹੈ। ਹਾਂਜੀ ਮੈਂ ਪੁੱਤਰ ਵਾਸਤੇ ਗੁਰੂ ਸਾਹਿਬ ਦੇ ਕੋਲ ਆਈ ਸੀ ਤੇ ਗੁਰੂ ਸਾਹਿਬ ਨੇ ਅੱਗੋਂ ਮੁਸ਼ਕਰਾ ਕੇ ਕਹਿ ਦਿੱਤਾ ਫਰਮਾ ਦਿੱਤਾ ਹੈ ਲਿਖਿਓ ਨਾ ਤਬ ਮਸਤਕ ਦ੍ਰਿਸ਼ਟਾਯੋ ਮਾਈ ਤੇਰੇ ਕਰਮਾਂ ਜਿਹਦੇ ਪੁੱਤਰ ਹੀ ਕੋਈ ਨਹੀਂ ਤੇਰੇ ਮੱਥੇ 'ਚ ਲਿਖਿਆ ਹੀ ਕੋਈ ਨਹੀਂ ਹੋਣਾ ਕਿੱਥੋਂ ਹੈ। ਗੁਰੂ ਨੇ ਵੀ ਜਵਾਬ ਦੇ ਦਿੱਤਾ ਹੈ ਭਾਵ ਹੁਣ ਮੇਰੇ ਕਰਮਾਂ 'ਚ ਪੁੱਤਰ ਹੋ ਨਹੀਂ ਸਕਦਾ ਕਿਉਂਕਿ ਸਭ ਤੋਂ ਵੱਡਾ ਸਤਿਗੁਰੂ ਨਾਨਕ ਸਾਰਿਆਂ ਤੋਂ ਵੱਡੇ ਤਾਂ ਗੁਰੂ ਸਾਹਿਬ ਨੇ ਜੇ ਗੁਰੂ ਸਾਹਿਬ ਨੇ ਜਵਾਬ ਦਿੱਤਾ ਤਾਂ ਹੋਰ ਹੁਣ ਮੈਂ ਕਿੱਥੇ ਜਾਵਾਂਗੀ। ਦੀਨ ਬਾਤ ਸੁਣ ਕੇ ਤਬ ਪਹਾਈ ਭਾਈ ਗੁਰਦਾਸ ਜੀ ਉਸ ਮਾਈ ਦੀ ਦੁਖੀ ਦਰਦ ਦੀ ਆਵਾਜ਼ ਸੁਣ ਕੇ ਦਇਆ 'ਚ ਆ ਗਏ। ਪੁੱਤਰ ਲੈਣ ਕੀ ਸਿੱਖ ਸੁਖਾਈ ਅਤੇ ਸਾਧ ਸੰਗਤ ਜੀ ਜਿਹੜਾ ਕੰਮ ਕੋਈ ਨਹੀਂ ਨਾ ਕਰ ਸਕਦਾ ਦੁਨੀਆਂ 'ਤੇ ਉਹ ਗੁਰੂ ਕੇ ਸਿੱਖ ਕਰ ਸਕਦੇ ਹੈ। ਇਸੇ ਕਰਕੇ ਬਾਣੀ 'ਚ ਆਉਂਦਾ ਨਾ ਪੰਡਿਤ ਗੁਣੀ ਛਤਰਪਤ ਰਾਜਾ ਭਗਤ ਬਰਾਬਰ ਔਰ ਨਾ ਕੋਈ। ਜਿਨ੍ਹਾਂ ਦੇ ਅੰਦਰ ਗੁਰੂ ਦੀ ਭਗਤੀ ਹੈ ਉਹਨਾਂ ਨੂੰ ਸਾਰੀਆਂ ਜੁਗਤੀਆਂ ਆਉਂਦੀਆਂ ਸਾਰੇ ਢੰਗ ਆਉਂਦੇ ਹੈ। ਭਾਈ ਸਾਹਿਬ ਗੁਰਦਾਸ ਜੀ ਉਸ ਬੀਬੀ ਨੂੰ ਪੁੱਤਰ ਲੈਣ ਦੀ ਸਿੱਖਿਆ ਦੇਣ ਲੱਗੇ ਹਨ। ਅਬ ਕੇ ਜਾਹੋ ਤਾਂ ਹਰ ਸੁਤ ਆਸ ਮਾਈ ਨਿਰਾਸ਼ ਨਾ ਹੋ ਹੁਣ ਮਨ ਵਿੱਚ ਆਸ ਲੈ ਕੇ ਜਾ ਪੱਕੀ ਵੀ ਐਤਕੀ ਕੰਮ ਬਣ ਜਾਏਗਾ ਕਿਉਂਕਿ ਸਾਧ ਸੰਗਤ ਜੀ ਸਾਡੇ ਵਿਸ਼ਵਾਸ ਨੂੰ ਫਲ ਲੱਗਦਾ। ਜੇ ਵਿਸ਼ਵਾਸ ਨਾਲ ਅਰਦਾਸ ਕਰੀਏ ਤਾਂ ਅਰਦਾਸ ਬਿਰਥੀ ਨਹੀਂ ਜਾਂਦੀ। ਮਾਈ ਐਤਕੀ ਜਾਈ ਪਰ ਜਾਈ ਪੂਰੇ ਭਰੋਸੇ ਨਾਲ ਵੀ ਐਤਕੀ ਮੈਂ ਖਾਲੀ ਮੁੜਨਾ ਹੀ ਨਹੀਂ ਲੈ ਕੇ ਹੀ ਆਉਣਾ ਪੁੱਤਰ। ਹਾਂਜੀ ਲਿਖੋ ਕਲਮ ਰਸ਼ਨਾਈ ਪਾਸ ਪਰ ਇੱਕ ਗੱਲ ਕਰੀ ਇੱਕ ਕਾਗਜ਼ ਕਲਮ ਅਤੇ ਦਵਾਤ ਲੈ ਕੇ ਜਾਈ ਸਿਆਹੀ ਲੈ ਕੇ ਜਾਈ ਕਲਮ ਲੈ ਕੇ ਜਾਈ ਅਤੇ ਕਾਗਜ਼ ਦਾ ਟੁਕੜਾ ਲੈ ਕੇ ਜਾਈ। ਜਬ ਗੁਰ ਕਹਿ ਲਿਖਿਓ ਨਹਿ ਤੇਰ ਆਖੀ ਮਹਾਰਾਜ ਮੈਨੂੰ ਪੁੱਤਰ ਦਿਓ ਅਤੇ ਜਦੋਂ ਕਹਿਣਗੇ ਵੀ ਤੇਰੇ ਕਰਮਾਂ 'ਚ ਲਿਖਿਆ ਕੋਈ ਨਹੀਂ ਤਬ ਇਮ ਕਹੋ ਕਰ ਕਲਮ ਅਗੇਰ ਆ ਕਲਮ ਦਵਾਤ ਅਤੇ ਕਾਗਜ਼ ਅੱਗੇ ਕਰਕੇ ਆਖ ਦਵੀ ਲਿਖਣ ਹਾਰ ਇਤ ਉਤ ਤੁਮ ਸਾਰੇ ਮਹਾਰਾਜ ਲਿਖਣਾ ਤਾਂ ਤੁਸੀਂ ਸੀ ਉੱਥੇ ਨਹੀਂ ਲਿਖਿਆ ਇੱਥੇ ਲਿਖ ਦਿਓ ਲਿਖਣ ਵਾਲੇ ਤਾਂ ਤੁਸੀਂ ਹੋ ਇੱਥੇ ਵੀ ਤੁਸੀਂ ਲਿਖਣ ਵਾਲੇ ਹੋ ਉੱਥੇ ਵੀ ਤੁਸੀਂ ਲਿਖਣ ਵਾਲੇ ਹੋ ਦੋਵਾਂ ਜਹਾਨਾਂ ਦੇ ਮਾਲਕ ਵਾਲੀਏ ਦੋ ਜਹਾਨ ਵਾਲੀਏ ਦੋ ਜਹਾਨ ਦਾ ਮਤਲਬ ਹੈ ਵੀ ਇੱਥੋਂ ਦੇ ਵੀ ਅਤੇ ਉੱਥੋਂ ਦੇ ਵੀ ਮਾਲਕ ਤੁਸੀਂ ਹੋ। ਦਹਿ ਨਾ ਲਿਖਿਓ ਜੇ ਭਾਗ ਹਮਾਰੇ ਇਹ ਮਹਾਰਾਜ ਉੱਥੇ ਜਦੋਂ ਮੇਰੀ ਕਿਸਮਤ ਲਿਖਣ ਲੱਗੇ ਤੁਸੀਂ ਨਹੀਂ ਲਿਖਿਆ ਮੇਰੀ ਕਿਸਮਤ ਵਿੱਚ ਪੁੱਤਰ ਕਿਰਪਾ ਕਰੋ ਤਬ ਅਬ ਲਿਖ ਦੀਜੇ ਅਤੇ ਆ ਲਓ ਮਹਾਰਾਜ ਹੁਣ ਕੀ ਵਿਗੜ ਗਿਆ ਹੁਣ ਲਿਖ ਦਿਓ ਜੋ ਉਹਦੇ ਨਹੀਂ ਲਿਖਿਆ ਮੇਰੇ ਕਰਮਾਂ ਵਿੱਚ ਸ਼ਰਨਾਗਤ ਲਖ ਆਸ ਪੂਰੀ ਜੈ ਮੈਂ ਤੁਹਾਡੀ ਸ਼ਰਨ ਵਿੱਚ ਆਈ ਹਾਂ ਅਤੇ ਮੇਰੀ ਆਸਾ ਪੂਰੀ ਕਰ ਦਿਓ ਸੱਚੇ ਪਾਤਸ਼ਾਹ ਜੀ। ਸੁਨਤਰੀ ਹਿਤ ਕੀ ਸਿੱਖਿਆ ਧਰੀ ਉਹ ਮਾਈ ਨੂੰ ਭਾਈ ਗੁਰਦਾਸ ਦੀ ਗੱਲ ਜੱਚ ਗਈ ਉਹਦਾ ਵਿਸ਼ਵਾਸ ਬੱਝ ਗਿਆ ਵੀ ਆਹ ਗੱਲ ਠੀਕ ਹੈ ਇੱਦਾਂ ਕੰਮ ਬਣ ਸਕਦਾ ਜੇ ਗੁਰੂ ਸਾਹਿਬ ਨੂੰ ਮੈਂ ਲਿਖਵਾ ਲਵਾਂ ਉਹਨਾਂ ਕੋਲੋਂ ਉਹ ਲਿਖ ਦੇਣ ਫਿਰ ਨਹੀਂ ਦੁਨੀਆਂ ਦੀ ਤਾਕਤ ਮੈਥੋਂ ਕੋਈ ਪੁੱਤਰ ਖੋ ਲਵੇ ਪੁੱਤਰ ਜ਼ਰੂਰ ਹੋਵੇਗਾ ਇਹ ਆਸ ਲੈ ਕੇ ਅਗਲੇ ਦਿਵਸ ਤਥਾ ਬਿਦ ਕਰੀ ਮਾਈ ਨੇ ਅਗਲੇ ਦਿਨ ਉਸੇ ਤਰ੍ਹਾਂ ਕਰ ਲਿਆ ਉਹਨੇ ਕਿਤੋਂ ਕਲਮ ਦਵਾਤ ਸਿਆਹੀ ਮੰਗਵਾ ਲਈ ਅਤੇ ਤਿਆਰੀ ਕਰ ਲਈ ਬੀਤੀ ਨਿਸ਼ਪ੍ਰਭਾਤ ਹੋਏ ਆਈ ਮਾਈ ਸਾਰੀ ਰਾਤ ਸੋਚਦੀ ਰਹੀ ਕੱਲ੍ਹ ਮੈਂ ਮਹਾਰਾਜ ਦੇ ਕੋਲ ਜਾਣਾ ਅਤੇ ਸੱਚੇ ਪਾਤਸ਼ਾਹ ਨੂੰ ਕਹਿਣਾ ਵੀ ਇੱਕ ਪੁੱਤਰ ਮੇਰੇ ਕਰਮਾਂ 'ਚ ਲਿਖ ਦਿਓ। ਹਾਂਜੀ ਹਿਤ ਅਖੇਰ ਤਿਆਰੀ ਕਰਵਾਈ ਇੱਧਰ ਸੱਚੇ ਪਾਤਸ਼ਾਹ ਜੀ ਸ਼ਿਕਾਰ ਦੀ ਤਿਆਰੀ ਕਰਵਾ ਰਹੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਘੋੜੇ 'ਤੇ ਸਵਾਰ ਹੋ ਕੇ ਫੌਜਾਂ ਨੂੰ ਨਾਲ ਲੈ ਕੇ ਸ਼ਿਕਾਰੀ ਕੁੱਤੇ ਬਾਜ ਸ਼ਿਕਰੇ
ਇਹ ਲੈ ਕੇ ਤੇ ਮਹਾਰਾਜ ਸ਼ਿਕਾਰ ਨੂੰ ਚੜੇ ਨੇ। ਬਸਤਰ ਸ਼ਸਤਰ ਸਤਿਗੁਰ ਸਭ ਤਹਰੇ। ਮਹਾਰਾਜ ਬਸਤਰ ਸ਼ਸਤਰ ਸਜਾ ਕੇ ਤਿਆਰ ਬਰ ਤਿਆਰ ਕਮਰ ਕਸਾ ਕਰਕੇ ਹੈ ਸਜੀਨ ਕੇ ਲੀਨ ਹਕਾਰੇ। ਮਹਾਰਾਜ ਸੋਹਣੇ ਘੋੜੇ ਤੇ ਸਵਾਰ ਹੋਏ ਨੇ। ਚੜੇ ਸੁਪਟ ਸ਼ੁਭ ਆਯੁਧ ਤਹਰੀ। ਸ਼ਸਤਰ ਧਾਰੀ ਸੂਰਮੇ ਜੋਧੇ ਨਾਲ ਚੜੇ ਨੇ। ਬਾਜ ਕੁਹੀ ਸਵਾਨਨ ਕਰ ਤਿਆਰੀ। ਬਾਜ ਕੁਹੀ ਸ਼ਿਕਾਰੀ ਕੁੱਤੇ ਨਾਲ ਤਿਆਰ ਕਰ ਲਏ ਨੇ। ਹੈ ਅਰੂੜ ਸ਼੍ਰੀ ਹਰਗੋਬਿੰਦ। ਆਪ ਹਜੂਰ ਘੋੜੇ ਤੇ ਚੜੇ ਨੇ ਸਵਾਰ ਹੋਏ ਨੇ। ਚੱਲੇ ਪਿਛਾਰੀ ਜੋਧਾ ਬ੍ਰਿੰਦ। ਪਿੱਛੇ ਫੌਜਾਂ ਜੋਧੇ ਗੁਰੂ ਕੇ ਭਾਈ ਬਿਧੀ ਚੰਦ ਵਰਗੇ ਸੂਰਮੇ ਸਵਾਰ ਹੋਏ ਨੇ। ਸਨੇ ਸਨੇ ਤਬ ਪ੍ਰੇਰਿਤ ਰੰਗ। ਸਹਿਜੇ ਸਹਿਜੇ ਘੋੜੇ ਨੂੰ ਤੋਰਿਆ ਹੈ। ਨਿਕਸਨ ਲੱਗੇ ਗ੍ਰਾਮ ਭੱਟ ਸੰਗ। ਜਦੋਂ ਪਿੰਡ ਤੋਂ ਬਾਹਰ ਨਿਕਲਣ ਲੱਗੇ ਨੇ ਫੌਜਾਂ ਸਮੇਤ ਸ਼ਿਕਾਰ ਨੂੰ ਜਾਣ ਲੱਗੇ ਨੇ। ਸੋਤਰੀ ਤਬ ਪਹੁੰਚੀ ਉਹ ਮਾਈ ਆ ਗਈ ਬੜੀ ਕਾਹਲੀ ਨਾਲ। ਉਹਨੇ ਕਲਮ ਦਵਾਤ ਫੜੀ ਹੋਈ ਕਾਗਜ਼ ਦਾ ਟੁਕੜਾ ਨਾਲ ਤੇ ਉਹ ਤੇ ਭੱਜੀ ਭੱਜੀ ਆ ਕੇ ਅੱਗੋਂ ਦੀ ਟੱਕਰ ਗਈ। ਹਾਂਜੀ ਆ ਗਏ ਭਈ ਪ੍ਰਭੂ ਜਿਤ ਜਾਵਤ। ਆਹਾ ਹਾ ਸੱਚੇ ਪਾਤਸ਼ਾਹ ਜਿੱਧਰ ਜਾ ਰਹੇ ਸੀ ਅੱਗੋਂ ਦੀ ਆ ਕੇ ਘੋੜੇ ਦੇ ਸਾਹਮਣੇ ਖਲੋ ਗਈ। ਗੁਰੂ ਗਰੀਬ ਨਿਵਾਜ ਕਿਰਪਾਲਾ। ਤੇ ਮਹਾਰਾਜ ਦੇ ਘੋੜੇ ਦੀ ਵਾਗ ਫੜ ਲਈ। ਕਹਿਣ ਲੱਗੀ ਹੇ ਗੁਰੂ ਗਰੀਬ ਨਿਵਾਜ, ਹੇ ਕਿਰਪਾਲੂ, ਹੇ ਸੱਚੇ ਪਾਤਸ਼ਾਹ। ਹਾਂਜੀ ਪੁਰਬ ਹੋ ਸੁੱਤ ਕੀ ਆਸ ਵਿਸਾਲਾ। ਮੈਨੂੰ ਇੱਕ ਪੁੱਤਰ ਦੀ ਆਸ ਹੈ, ਇੱਕ ਪੁੱਤਰ ਦੇ ਦਿਓ, ਇਸ ਨਿਮਾਣੀ ਨੂੰ ਮਾਣ ਦੇ ਦਿਓ, ਇਸ ਨਿਆਸਰੀ ਨੂੰ ਆਸਰਾ ਦੇ ਦਿਓ, ਇੱਕ ਪੁੱਤਰ ਮੇਰੀ ਝੋਲੀ 'ਚ ਪਾ ਦਿਓ। ਜਸ ਸੁਣ ਚੱਲੀ ਦੂਰ ਤੇ ਆਈ। ਮੈਂ ਬੜਾ ਜਸ ਸੁਣਿਆ ਤੁਹਾਡਾ, ਮੈਂ ਸੁਣਿਆ ਵੀ ਤੇਰੇ ਬੂਹੇ ਤੋਂ ਕਦੀ ਕੋਈ ਖਾਲੀ ਮੁੜਿਆ ਹੀ ਨਹੀਂ, ਤੇਰੇ ਦਰ 'ਤੇ ਕੋਈ ਵੀ ਸਵਾਲੀ ਆਇਆ ਉਹ ਖਾਲੀ ਨਹੀਂ ਗਿਆ, ਉਹਦੀਆਂ ਪਾਤਸ਼ਾਹ ਤੂੰ ਝੋਲੀਆਂ ਭਰਦਾ, ਮੇਰੀ ਵੀ ਝੋਲੀ ਭਰ, ਇੱਕ ਪੁੱਤਰ ਦੀ ਦਾਤ ਮੈਨੂੰ ਬਖਸ਼ ਦਿਓ। ਤੁਮ ਸਮਰੱਥ ਕੀ ਮੈਂ ਸ਼ਰਨਾਈ। ਤੁਸੀਂ ਸਮਰੱਥ ਹੋ, ਵੱਡੇ ਹੋ, ਮਾਲਕ ਹੋ, ਸਭ ਦੁਨੀਆਂ ਆਸਾਂ ਲੈ ਕੇ ਆਉਂਦੀ ਹੈ, ਜੋ ਮੰਗ ਹੈ ਠਾਕੁਰ ਆਪਣੇ 'ਤੇ, ਸੋਈ ਸੋਈ ਦੇਵੈ, ਨਾਨਕ ਦਾਸ ਮੁਖ 'ਤੇ ਜੋ ਬੋਲੈ, ਇਹਾਂ ਊਹਾਂ ਸੱਚ ਹੋਵੈ। ਮੇਰੇ ਮਾਲਕ ਉਹ ਜੋ ਵੀ ਕੋਈ ਮੰਗਦਾ ਹੈ ਉਹਨੂੰ ਮਿਲਦਾ ਹੈ। ਮੁਸਕਾਵਤ ਸਤਿਗੁਰ ਤਬ ਪਿਖਿਓ। ਅਤੇ ਸਾਧ ਸੰਗਤ ਜੀ, ਮਹਾਰਾਜ ਛੇਵੇਂ ਪਾਤਸ਼ਾਹ ਮੁਸ਼ਕਰਾ ਪਏ ਅਤੇ ਮੁਸ਼ਕਰਾ ਕੇ ਮਾਈ ਵੱਲ ਵੇਖਿਆ। ਤੋਹੇ ਭਾਗ ਮਹਿ ਸੁਤ ਲਿਖਿਓ। ਹੱਸ ਕੇ ਕਹਿੰਦੇ ਮਾਤਾ, ਤੈਨੂੰ ਕੱਲ੍ਹ ਵੀ ਕਿਹਾ ਸੀ ਤੇਰੇ ਭਾਗਾਂ 'ਚ ਰੱਬ ਨੇ ਪੁੱਤਰ ਲਿਖਿਆ ਕੋਈ ਨਹੀਂ। ਤਬ ਤ੍ਰੀ ਅਵਸਰ ਪਾਏ ਉਹ ਨੀਕਾ। ਉਹ ਮਾਈ ਜਿਵੇਂ ਭਾਈ ਗੁਰਦਾਸ ਨੇ ਪੜ੍ਹਾਇਆ ਸੀ, ਉਹਨੂੰ ਸਿਖਾਇਆ ਸੀ, ਸਿੱਖਿਆ ਹੀ ਤਾਰਦੀ ਹੈ ਅਤੇ ਸਿੱਖਿਆ ਹੀ ਡੋਬਦੀ ਹੈ। ਸਤਸੰਗ ਜੀ ਆਖੋ ਸਤਨਾਮ ਸ੍ਰੀ ਵਾਹਿਗੁਰੂ। ਆਹ ਦੁਨੀਆਂ 'ਚ ਜੋ ਵੀ ਤੁਸੀਂ ਬਣੇ ਹੋ ਨਾ, ਤੁਹਾਡੇ 'ਚ ਕੋਈ ਡਾਕਟਰ ਬਣਿਆ, ਕੋਈ ਇੰਜੀਨੀਅਰ ਬਣਿਆ, ਕੋਈ ਵਕੀਲ ਬਣਿਆ, ਕੋਈ ਜੱਜ ਬਣਿਆ, ਕੋਈ ਬਿਜ਼ਨਸਮੈਨ ਬਣਿਆ, ਕੋਈ ਰਾਜਨੀਤਿਕ ਲੀਡਰ ਬਣਿਆ, ਕੋਈ ਕੁਛ ਬਣਿਆ, ਜੋ ਤੁਹਾਨੂੰ ਸਿੱਖਿਆ ਮਿਲੀ ਤੁਸੀਂ ਉਹ ਬਣਿਓ, ਆਖੋ ਸ੍ਰੀ ਵਾਹਿਗੁਰੂ। ਜੇ ਕੋਈ ਚੋਰ ਵੀ ਬਣਿਆ ਤਾਂ ਉਹਨੂੰ ਚੋਰੀ ਦੀ ਸਿੱਖਿਆ ਮਿਲੀ ਅਤੇ ਚੋਰ ਬਣਿਆ। ਕੋਈ ਡਾਕੂ ਬਣਿਆ ਉਹਨੂੰ ਡਾਕੂ ਦੀ ਸਿੱਖਿਆ ਮਿਲੀ, ਉਹ ਡਾਕੂ ਬਣਿਆ। ਕੋਈ ਸਾਧੂ ਬਣਿਆ ਅਤੇ ਉਹਨੂੰ ਸਾਧੂ ਪੁਣੇ ਦੀ ਸਿੱਖਿਆ, ਸਿੱਖਿਆ ਤਾਰ ਦਿੰਦੀ ਹੈ, ਸਿੱਖਿਆ ਡੋਬ ਦਿੰਦੀ ਹੈ, ਚੰਗੀ ਸਿੱਖਿਆ ਤਾਰ ਦਿੰਦੀ ਹੈ, ਮਾੜੀ ਡੋਬ ਦਿੰਦੀ। ਭਾਈ ਗੁਰਦਾਸ ਨੇ ਸਿੱਖਿਆ ਹੀ ਬੜੀ ਟ੍ਰੇਨਿੰਗ ਹੀ ਬੜੀ ਪੱਕੀ ਦਿੱਤੀ ਹੋਈ ਸੀ। ਮਾਈ ਜਦੋਂ ਮਹਾਰਾਜ ਕਹਿੰਦੇ ਤੇਰੇ ਕਰਮਾਂ 'ਚ ਲਿਖਿਆ ਨਹੀਂ, ਮਾਈ ਨੂੰ ਮੌਕਾ ਮਿਲ ਗਿਆ ਗੱਲ ਕਰਨ ਦਾ। ਹਾਂਜੀ ਚੱਲ ਆ ਗਏ ਹੋਏ ਪ੍ਰਭੂ ਨਜੀਕਾ। ਚੱਲ ਕੇ ਹੋਰ ਨੇੜੇ ਹੋ ਗਈ, ਗੁਰੂ ਸਾਹਿਬ ਦੇ ਘੋੜੇ ਦੇ ਬਿਲਕੁਲ ਨੇੜੇ ਆ ਗਈ। ਕਰ ਮਹਿਲੀਏ ਕਲਮ ਰੁਸ਼ਨਾਈ। ਉਹ ਕਲਮ ਦਵਾਤ ਅਤੇ ਕਾਗਜ਼ ਦਾ ਟੁਕੜਾ ਜਿਹੜਾ ਹੱਥ 'ਚ ਲਿਆ ਹੋਇਆ ਸੀ। ਭਨੀ ਬਿਨੈ ਸੋ ਕਰ ਅਗਵਾਈ। ਹਾਂ ਅੱਗੇ ਹੋ ਕੇ ਕਹਿਣ ਲੱਗੀ ਸੱਚੇ ਪਾਤਸ਼ਾਹ, ਇਤ ਉਤ ਲਿਖਣ ਹਾਰ ਹੋ ਰਾਵਰ। ਇੱਥੇ ਵੀ ਤੁਸੀਂ ਲਿਖਣ ਵਾਲੇ ਹੋ, ਉੱਥੇ ਵੀ ਤੁਸੀਂ ਲਿਖਣ ਵਾਲੇ ਹੋ, ਮੇਰੇ ਕਰਮਾਂ 'ਚ ਨਹੀਂ ਲਿਖਿਆ ਪੁੱਤਰ, ਅਤੇ ਮੇਰਾ ਕੀ ਕਸੂਰ ਆ ਲਿਖਿਆ ਤਾਂ ਤੁਸੀਂ ਨਹੀਂ। ਆਖੋ ਸਤਨਾਮ ਸ੍ਰੀ ਭਾਈ। ਲਿਖਣਾ ਤਾਂ ਤੁਸੀਂ ਸੀ ਨਾ ਮਹਾਰਾਜ, ਜੇ ਤੁਸੀਂ ਨਹੀਂ ਲਿਖਿਆ ਉੱਥੇ। ਜੇ ਨਾ ਲਿਖ ਹੈ ਇਮ ਸੇ ਨਰ ਬਾਵਰ। ਮਹਾਰਾਜ ਜਿਹਨਾਂ ਬੰਦਿਆਂ ਨੂੰ ਇੰਨੀ ਸਮਝ ਨਹੀਂ ਨਾ, ਜਿਹਨਾਂ ਬੰਦਿਆਂ ਨੂੰ ਇੰਨੀ ਅਕਲ ਨਹੀਂ ਵੀ ਇੱਥੇ ਵੀ ਲਿਖਣ ਵਾਲੇ ਗੁਰੂ ਸਾਹਿਬ, ਉੱਥੇ ਵੀ ਲਿਖਣ ਵਾਲੇ ਗੁਰੂ ਸਾਹਿਬ, ਉਹ ਬੰਦੇ ਨਹੀਂ ਉਹ ਡੰਗਰ ਹੀ ਹਨ। ਆਖੋ ਸਤਨਾਮ ਸ੍ਰੀ ਵਾਹਿ। ਕਹਿਣ ਲੱਗੀ ਉਹ ਬੌਲੇ ਝੱਲੇ ਹਨ, ਮੂਰਖ ਹਨ, ਜਿਨ੍ਹਾਂ ਨੂੰ ਇੰਨਾ ਵੀ ਨਹੀਂ ਪਤਾ ਵੀ ਲਿਖਣ ਵਾਲੇ ਤਾਂ ਘੋੜੇ 'ਤੇ ਸਵਾਰ ਬੈਠੇ ਨੇ, ਆ ਖੜ੍ਹੇ ਨੇ ਸਾਹਮਣੇ, ਬਸ ਤੁਸੀਂ ਮਹਾਰਾਜ ਲਿਖਣਾ।
ਤੇ ਹੁਣ ਮੈਨੂੰ ਭੁਲੇਖੇ ਨਾ ਪਾਓ ਤੇ ਲਿਖ ਦਿਓ ਤਹਿਨਹ ਲਿਖਿਓ ਆਪਨੇ ਜੇਈ ਜੇ ਆਪ ਜੀ ਨੇ ਉੱਥੇ ਮੇਰੇ ਕਰਮਾਂ 'ਚ ਪੁੱਤਰ ਨਹੀਂ ਲਿਖਿਆ ਮੇਰੀ ਕਿਸਮਤ 'ਚ ਪੁੱਤਰ ਨਹੀਂ ਲਿਖਿਆ ਸੱਚੇ ਪਾਤਸ਼ਾਹ ਕਿਰਪਾ ਧਾਰ ਅਬ ਲਿਖ ਦੇ ਹੋਸੇਈ ਲਓ ਮਹਾਰਾਜ ਆ ਫੜੋ ਕਲਮ ਅਤੇ ਇੱਥੇ ਮੇਰੀ ਕਿਸਮਤ 'ਚ ਲਿਖ ਦਿਓ ਇੱਕ ਪੁੱਤਰ ਤੁਹਾਨੂੰ ਕੀ ਘਾਟਾ ਪੈ ਚੱਲਿਆ ਤੁਹਾਡਾ ਖਜ਼ਾਨਾ ਕਿਹੜਾ ਛੋਟਾ ਸੱਚੇ ਪਾਤਸ਼ਾਹ ਬੇਅੰਤ ਖਜ਼ਾਨਿਆਂ ਦੇ ਮਾਲਕ ਹੋ ਤੁਸੀਂ ਇੱਕ ਪੁੱਤਰ ਦੇ ਦਿਓ ਮੇਰੀ ਝੋਲੀ 'ਚ ਪਾ ਦਿਓ ਬਿਕਸੇ ਪ੍ਰਭ ਜੁਗਤ ਕੋ ਜਾਣਾ ਮਹਾਰਾਜ ਹੱਸ ਪਏ ਪ੍ਰਸੰਨ ਹੋਏ ਜਾਣ ਗਏ ਵੀ ਮਾਈ ਤਾਂ ਪੂਰੀ ਜੁਗਤੀ ਵਾਲੀ ਹੈ ਮਾਈ ਨੂੰ ਢੰਗ ਹੈ ਗੁਰੂਆਂ ਕੋਲੋਂ ਸਾਧੂਆਂ ਕੋਲੋਂ ਮਹਾਂਪੁਰਸ਼ਾਂ ਕੋਲੋਂ ਦਾਤ ਲੈਣੀ ਹੋਵੇ ਕਿਵੇਂ ਲਈ ਦੀ ਹੈ ਸ਼ਰਧਾਵਾਨ ਦੀ ਝੋਲੀ ਭਰਦੀ ਹੈ ਸਾਧ ਸੰਗਤ ਨਾਸਤਕ ਬੰਦੇ ਦੀ ਝੋਲੀ ਇੱਥੇ ਵੀ ਖਾਲੀ ਉੱਥੇ ਵੀ ਖਾਲੀ ਅਤੇ ਸ਼ਰਧਾਵਾਨ ਦੀ ਝੋਲੀ ਇੱਥੇ ਵੀ ਭਰੀ ਉੱਥੇ ਵੀ ਭਰੀ ਸ਼ਰਧਾਵਾਨਮ ਲੱਭਤੇ ਗਿਆਨਮ ਸ਼ਰਧਾਵਾਨ ਨੂੰ ਗਿਆਨ ਬ੍ਰਹਮ ਗਿਆਨ ਤੱਕ ਪ੍ਰਾਪਤ ਹੋ ਜਾਂਦਾ ਇਹ ਪੁੱਤਰ ਧੀਆਂ 'ਤੇ ਵੱਡੀ ਚੀਜ਼ ਹੀ ਕੋਈ ਨਹੀਂ ਸਭ ਕੁਛ ਮਿਲਦਾ ਜੋ ਮੰਗੇ ਠਾਕੁਰ ਆਪਣੇ 'ਤੇ ਸੋਈ ਸੋਈ ਦੇਵੇ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਜਾਣ ਗਏ ਕਿ ਮਾਈ ਪੂਰਨ ਸ਼ਰਧਾਵਾਨ ਪ੍ਰੇਮ ਵਾਲੀ ਹੈ ਹੋਏ ਸੁੱਤ ਤੇਰੇ ਬਾਕ ਬਖਾਨਾ ਅਤੇ ਹੱਸ ਕੇ ਕਹਿਣ ਲੱਗੇ ਚੰਗਾ ਫਿਰ ਤੇਰੇ ਘਰ ਪੁੱਤਰ ਹੋ ਜਾਏਗਾ ਚਿੰਤਾ ਨਾ ਕਰ ਸੁਣ ਦੇਸਾਂ ਕਹਿਸ ਦੇਹੋ ਪ੍ਰਤੀਤ ਮਾਈ ਕਹਿਣ ਲੱਗੀ ਮਹਾਰਾਜ ਪੱਕਾ ਭਰੋਸਾ ਦਵਾਓ ਪਹਿਲਾਂ ਆਖੋ ਸ੍ਰੀ ਵਾਹਿ ਮੈਨੂੰ ਤਾਂ ਵਿਸ਼ਵਾਸ ਹੁਣ ਤਾਂ ਆਵੇਗਾ ਲਿਖੋ ਗੁਰੂ ਤਬ ਹੋਏ ਥਿਰਚੀਤ ਜੇ ਲਿਖ ਕੇ ਦਿਓਗੇ ਨਾ ਕਿਉਂਕਿ ਬੰਦਾ ਜ਼ਬਾਨ ਕੀਤੀ ਤਾਂ ਭਾਵੇਂ ਮੁੱਕਰ ਜੇ ਲਿਖ ਕੇ ਦਿੱਤਾ ਮੁੱਕਰ ਨਹੀਂ ਸਕਦਾ ਹੁਣ ਫਿਰ ਲਿਖ ਕੇ ਦਿਓ ਤੁਸੀਂ ਕਿਹਾ ਸੀ ਨਾ ਲਿਖਿਆ ਨਹੀਂ ਅਤੇ ਹੁਣ ਲਿਖਣ ਵਾਲੇ ਤੁਸੀਂ ਹੋ ਅਤੇ ਸੱਚੇ ਪਾਤਸ਼ਾਹ ਲਿਖ ਦਿਓ ਮੇਰਾ ਮਨ ਟਿਕ ਜਾਏਗਾ ਤੁਸੀਂ ਕਹਿ ਦਿੱਤਾ ਪੁੱਤਰ ਤਾਂ ਮੇਰੇ ਘਰ ਹੋ ਜਾਣਾ ਪਰ ਲਿਖ ਕੇ ਦਿਓ ਹੁਣ ਮੈਂ ਬਿਨਾਂ ਲਿਖਾਏ ਨਹੀਂ ਜਾਣਾ ਇਹ ਕਾਗਜ਼ ਕਲਮ ਦਵਾਤ ਇਸੇ ਕਰਕੇ ਲੈ ਆਈ ਹਾਂ ਇਹ ਪ੍ਰਸੰਨ ਗੁਰ ਲਿਖਣ ਸੋ ਲਾਗੇ ਪ੍ਰਸੰਨ ਹੋਏ ਮਹਾਰਾਜ ਕਹਿਣ ਲੱਗੇ ਲਿਆ ਮਾਈ ਲਿਖ ਦਿੰਦੇ ਹਾਂ ਘੋੜੇ 'ਤੇ ਚੜ੍ਹੇ ਚੜ੍ਹੇ ਸੱਚੇ ਪਾਤਸ਼ਾਹ ਜੀ ਕਲਮ ਸੱਜੇ ਹੱਥ ਵਿੱਚ ਫੜ ਲਈ ਕਾਗਜ਼ ਦਾ ਟੁਕੜਾ ਖੱਬੇ ਹੱਥ ਵਿੱਚ ਅਤੇ ਲਿਖਣ ਲੱਗੇ ਹਨ ਗਹੀ ਕਲਮ ਹੈ ਚਾਲਤ ਆਗੇ ਅਤੇ ਸਾਧ ਸੰਗਤ ਜੀ ਜਦੋਂ ਕਲਮ ਉੱਤੇ ਲਾਉਣ ਲੱਗੇ ਨਾ ਕਾਗਜ਼ 'ਤੇ ਏਕਾ ਪਾਉਣਾ ਸੀ ਪੰਜਾਬੀ ਦਾ ਏਕਾ ਜਿਹੜਾ ਹੈ ਉਹ ਤੁਸੀਂ ਵੇਖਿਆ ਉੱਤੋਂ ਗੋਲ ਘੁੰਡੀ ਪਾ ਕੇ ਫਿਰ ਥੱਲੇ ਲੈਣ ਖਿੱਚੀ ਜਾਂਦੀ ਇੱਕ ਓਅੰਕਾਰ ਗੁਰਬਾਣੀ 'ਚ ਤੁਸੀਂ ਪੜ੍ਹਦੇ ਹੀ ਹੋ ਕਿੱਦਾਂ ਲਿਖਿਆ ਇੱਕ ਜਿੱਦਾਂ ਇੱਕ ਓਅੰਕਾਰ ਤੋਂ ਪਹਿਲਾਂ ਏਕਾ ਲਿਖਿਆ ਸੱਚੇ ਪਾਤਸ਼ਾਹ ਇਉਂ ਏਕਾ ਪਾਉਣ ਲੱਗੇ ਅਤੇ ਥੱਲਿਓਂ ਘੋੜਾ ਹਿੱਲ ਗਿਆ ਹਾਂਜੀ ਕਰਨ ਇਕਾਂਗ ਚਾਹਿਓ ਕਰ ਹਾਲਾ ਏਕਾ ਲਿਖਣ ਲੱਗੇ ਅਤੇ ਸਾਧ ਸੰਗਤ ਜੀ ਘੋੜੇ ਨੇ ਇੱਦਾਂ ਪੌੜ ਉਠਾ ਲਿਆ ਅਤੇ ਥੋੜ੍ਹਾ ਜਿਹਾ ਹੱਥ ਹਿੱਲ ਗਿਆ ਸੱਚੇ ਪਾਤਸ਼ਾਹ ਦਾ ਸਾਤਾ ਲਿਖਿਓ ਗਏ ਤਿਸ ਕਾਲਾ ਉਹ ਜਿਹੜੀ ਏਕੇ ਦੀ ਘੁੰਡੀ ਬੰਦ ਹੋਣੀ ਸੀ ਨਾ ਉਹ ਬੰਦ ਨਹੀਂ ਹੋਈ ਖੁੱਲ੍ਹੀ ਰਹਿ ਗਈ ਅਤੇ ਬਣ ਗਿਆ ਸਾਤਾ ਇੱਕ ਦੀ ਥਾਂ 'ਤੇ ਸਾਤਾ ਲਿਖਿਆ ਗਿਆ ਭਇਓ ਅੰਕ ਸਤਿਗੁਰ ਡਿਗ ਹੇਰਾ ਮਹਾਰਾਜ ਨੇ ਵੇਖਿਆ ਵੀ ਲਿਖਣ 'ਤੇ ਅਸੀਂ ਇੱਕ ਲੱਗੇ ਸੀ ਇਹ ਤਾਂ ਸੱਤ ਬਣ ਗਿਆ ਹੈ ਬਹੁਤ ਪ੍ਰਸੰਨ ਬੋਲੇ ਤੇ ਸਵੇਰਾ ਤੇ ਬਹੁਤ ਹੀ ਪ੍ਰਸੰਨ ਹੋਏ ਅਤੇ ਹੱਸ ਕੇ ਕਹਿਣ ਲੱਗੇ ਇੱਕ ਸੁਤ ਹੇਤ ਗਹੀ ਸ਼ਰਨਾ ਮਾਈ ਤੂੰ ਤਾਂ ਇੱਕ ਪੁੱਤਰ ਲੈਣ ਆਈ ਸੀ ਇੱਕ ਪੁੱਤਰ ਵਾਸਤੇ ਗੁਰੂ ਦੀ ਸ਼ਰਨ ਪਈ ਸੀ ਅੰਕ ਸਪਤ ਕੋ ਪਹਾ ਭਰੇ ਆਈ ਪਰ ਇੱਥੇ ਤਾਂ ਜ਼ਬਰਦਸਤੀ ਸਾਤਾ ਪੈ ਗਿਆ ਹੈ ਅਬ ਘਰ ਜਾਹੋ ਸਪਤ ਸੁਤ ਪਾਵ ਹੈ ਜਾ ਤੇਰੇ ਘਰ ਸੱਤ ਪੁੱਤਰ ਹੋਣਗੇ ਕਹੀ ਆਸ ਪੂਰੀ ਜਿਤ ਆਵ ਹੈ ਜਾ ਤੇਰੀ ਪਰਮੇਸ਼ਰ ਆਸ ਪੂਰੀ ਕਰੇਗਾ ਸੱਤ ਪੁੱਤਰਾਂ ਦੀ ਮਾਂ ਹੋਵੇਗੀ ਸੱਤ ਪੁੱਤਰ ਤੇਰੇ ਹੋਣਗੇ ਹਾਂਜੀ ਸੁਣ ਦੇਸਾਂ ਔਰ ਆਨੰਦ ਬੁਲੰਦ ਦੇਸਾਂ ਦੀ ਖੁਸ਼ੀ ਦੀ ਕੋਈ ਹੱਦ ਨਾ ਰਹੀ ਉਹਨੂੰ ਤਾਂ ਸਾਰਾ ਸੰਸਾਰ ਦਾ ਹੀ ਸੁੱਖ ਲੱਭ ਗਿਆ ਇੱਕ ਪੁੱਤਰ ਮੰਗਣ ਆਈ ਸੀ ਸੱਤ ਪੁੱਤਰਾਂ ਦਾ ਵਰ ਮਿਲ ਗਿਆ ਧੰਨ ਗੁਰੂ ਕਹਿ ਨਮ ਹੈ ਸੁਬੰਦ ਅਤੇ ਦੋਵੇਂ ਹੱਥ ਜੋੜ ਕੇ ਕਹਿਣ ਲੱਗੀ ਧੰਨ ਮੇਰੀਆਂ ਪੀਰੀਆਂ ਦੇ ਮਾਲਕ ਸੱਚੇ ਪਾਤਸ਼ਾਹ ਧੰਨ ਸਤਿਗੁਰੂ ਹਰਗੋਬਿੰਦ ਸਾਹਿਬ ਜੀ ਧੰਨ ਹੋ ਧੰਨ ਹੋ ਧੰਨ ਹੋ ਧੰਨ ਧੰਨ ਰੋਗਨ ਕੇ ਰਾਜਾ ਦੁਸ਼ਟਨ ਦਾ ਹੈ ਗਰੀਬ ਨਿਵਾਜਾ ਲੇ ਕਰ ਵਰ ਕੋ ਕਰ ਹੈ ਸਿਧਾਰੀ ਕਹਿੰਦੇ ਬੜੀ ਖੁਸ਼ ਹੋਈ ਅਤੇ ਮਹਾਰਾਜ ਕਹਿੰਦੇ ਮਾਈ ਸੱਤਾਂ 'ਚੋਂ ਸਾਨੂੰ ਕਿਹੜਾ ਦੇਵੇਂਗੀ ਸਾਨੂੰ ਕਿੰਨੇ ਪੁੱਤਰ ਦੇਵੇਂਗੀ ਕਹਿਣ ਲੱਗੀ ਜੀ ਇੱਕ ਤਾਂ ਮੇਰਾ ਖੇਤੀ ਕਰਿਆ ਕਰੇਗਾ ਹਲ ਵਾਹੇਗਾ ਇੱਕ ਮੇਰਾ ਖੂਹ ਗੇੜੇਗਾ ਇੱਕ ਕਹਿੰਦਾ ਲਾਣੇਦਾਰੀ ਕਰੇਗਾ ਇੱਕ ਮਾਲ ਡੰਗਰ ਸਾਂਭੇਗਾ ਇੱਕ ਘਾਹ ਪੱਠਾ ਲਿਆਏਗਾ
ਸਤਿਆਂ ਦੇ ਕੰਮ ਗਿਣਾਤੇ ਅਤੇ ਕਹਿੰਦੀ ਹੈ ਸਾਰੇ ਤੁਹਾਡੇ ਹੀ ਆਖੋ ਸਤਨਾਮ ਸ੍ਰੀ ਵਾਹਿ ਮਹਾਰਾਜ ਕਹਿੰਦੇ ਚੰਗਾ ਜਦੋਂ ਸਮਾਂ ਆਵੇਗਾ ਸੇਵਾ ਕਰਨਗੇ ਉਹ ਸੱਤੇ ਪੁੱਤਰ ਮਾਤਾ ਦੇ ਸ੍ਰੀ ਅਨੰਦਪੁਰ ਸਾਹਿਬ ਦਸਵੇਂ ਪਾਤਸ਼ਾਹ ਦੀ ਫੌਜ 'ਚ ਭਰਤੀ ਹੋਏ ਸੱਤੇ ਭਰਾ ਮਹਾਰਾਜ ਦੀ ਸੇਵਾ 'ਚ ਰਹੇ ਜੰਗਾਂ ਯੁੱਧਾਂ 'ਚ ਲੜਦੇ ਸ਼ਹੀਦੀਆਂ ਪਾਉਂਦੇ ਰਹੇ ਇਸ ਤਰ੍ਹਾਂ ਸਤਿਗੁਰੂ ਛੇਵੇਂ ਪਾਤਸ਼ਾਹ ਜੀ ਨੇ ਸਾਧ ਸਿੰਘ ਜੀ ਉਸ ਮਾਈ ਨੂੰ ਜਿਹਦੀ ਕੁੱਖ ਨੂੰ ਭਾਗ ਲੱਗ ਹੀ ਨਹੀਂ ਸੀ ਸਕਦੇ ਡਾਕਟਰਾਂ ਹਕੀਮਾਂ ਵੈਦਾਂ ਨੇ ਵੀ ਜਵਾਬ ਦਿੱਤਾ ਸੀ ਵੀ ਇਹਦਾ ਪੁੱਤ ਨਹੀਂ ਹੋ ਸਕਦਾ ਬੜੇ ਬੜੇ ਬਾਬੇ ਧਾਗੇ ਤਬੀਦ ਕਰਨ ਵਾਲੇ ਟੂਣੇ ਟਾਮਣ ਕਰਨ ਵਾਲੇ ਵੀ ਬੜੀਆਂ ਦੁਆਵਾਂ ਦੇ ਚੁੱਕੇ ਸੀ ਕੁਛ ਨਹੀਂ ਸੀ ਬਣਿਆ ਅੱਜ ਮੇਰੇ ਪਾਤਸ਼ਾਹ ਨੇ ਗੱਲ ਤਾਂ ਮਾਈ ਦੀ ਸ਼ਰਧਾ ਦੀ ਸੀ ਕੈਸੀ ਕਮਾਲ ਦੀ ਸ਼ਰਧਾ ਕਹਿੰਦੀ ਲਿਖਣਾ ਤਾਂ ਤੁਸੀਂ ਸੀ ਸੱਚੇ ਪਾਤਸ਼ਾਹ ਉੱਥੇ ਨਹੀਂ ਲਿਖਿਆ ਇੱਥੇ ਲਿਖ ਦਿਓ ਅਤੇ ਹਜ਼ੂਰ ਨੇ ਲਿਖਿਆ ਏਕਾ ਬਣ ਗਿਆ ਸਾਤਾ ਸੱਤ ਪੁੱਤਰ ਮਾਈ ਦੇ ਘਰ ਹੋਏ ਹਨ ਜਹਾਂ ਕਹਿ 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 ਕਿਤ ਬਿਸਤਾਰੀ ਸਾਧ ਸੰਗਤ ਜੀ ਜਿੱਥੇ ਕਿੱਥੇ ਉਸ ਮਾਈ ਨੇ ਗੱਲ ਪ੍ਰਚਾਰ ਦਿੱਤੀ ਕਹਿੰਦੀ ਗੁਰੂ ਹਰਗੋਬਿੰਦ ਸਾਹਿਬ ਦੀਨ ਦੁਨੀਆ ਦੇ ਮਾਲਕ ਨੇ ਇਸ ਜਹਾਨ ਦੇ ਵੀ ਉਸ ਜਹਾਨ ਦੇ ਵੀ ਮਾਲਕ ਨੇ ਜਿਹੜੇ ਆਪਣੇ ਸੇਵਕਾਂ ਨੂੰ ਮੂੰਹ ਮੰਗੀਆਂ ਦਾਤਾਂ ਦੇਣ ਵਾਲੇ ਹਨ ਜੋ ਮੰਗ ਹੈ ਠਾਕੁਰ ਆਪਣੇ 'ਤੇ ਸੋਈ ਸੋਈ ਦੇਵੈ ਨਾਨਕ ਦਾਸ ਮੁਖ 'ਤੇ ਜੋ ਬੋਲੈ ਇਹਾਂ ਊਹਾਂ ਸੱਚ ਹੋਵੇ ਸ਼੍ਰੀ ਹਰਗੋਬਿੰਦ ਚੰਦ ਬਿਲੰਦੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮਹਾਂਬਲੀ ਜੋਧੇ ਪੰਜ ਪਿਆਲੇ ਪੰਜ ਪੀਰ ਛਟਮ ਪੀਰ ਬੈਠਾ ਗੁਰ ਭਾਰੀ ਅਰਜਨ ਕਾਇਆ ਪਲਟ ਕੈ ਮੂਰਤ ਹਰਗੋਬਿੰਦ ਸਵਾਰੀ ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ ਦਲ ਭੰਜਨ ਗੁਰ ਸੂਰਮਾ ਬੜ ਜੋਧਾ ਬਹੁ ਪਰਉਪਕਾਰੀ ਹਾਂਜੀ ਗਏ ਅਖੇਰ ਬ੍ਰਿਤੀ ਆਨੰਦ ਮਹਾਰਾਜ ਮਾਈ ਸੁਲੱਖਣੀ ਨੂੰ ਇਹਦਾ ਸਾਧ ਸੰਗਤ ਜੀ ਨਾਮ ਇਤਿਹਾਸ ਵਿੱਚ ਦੇਸਾਂ ਜ਼ਿਆਦਾ ਆਉਂਦਾ ਪਰ ਨਾਮ ਸੁਲੱਖਣੀ ਵੀ ਨਾਲ ਲਿਖਿਆ ਹੋਇਆ ਮਿਲਦਾ ਕੁਝ ਵਿਦਵਾਨਾਂ ਦਾ ਮਤ ਹੈ ਵੀ ਸੁਲੱਖਣੀ ਹੋਰ ਸੀ ਦੇਸਾਂ ਹੋਰ ਸੀ ਪਰ ਸਾਖੀ ਇੱਕੋ ਹੀ ਆਉਂਦੀ ਇਤਿਹਾਸ ਵਿੱਚ ਅਤੇ ਮਹਾਂਪੁਰਸ਼ਾਂ ਤੋਂ ਅਸੀਂ ਸੁਣਿਆ ਕਿ ਜਦੋਂ ਮਹਾਰਾਜ ਨੇ ਉਹਨੂੰ ਵਰ ਦੇ ਦਿੱਤਾ ਨਾ ਪਹਿਲਾਂ ਨਾਮ ਦੇਸਾਂ ਹੀ ਸੀਗਾ ਪਹਿਲਾਂ ਉਹ ਨਾ ਉਹਦੇ ਪੇਕਿਆਂ ਨੇ ਦੇਸਾਂ ਰੱਖਿਆ ਸੀ ਅਤੇ ਦੇਸਾਂ ਨੂੰ ਮਹਾਰਾਜ ਨੇ ਵਰ ਦਿੱਤਾ ਸੱਤ ਪੁੱਤਰ ਹੋਏ ਅਤੇ ਜਦੋਂ ਸੱਤ ਪੁੱਤਰ ਹੋਏ ਤਾਂ ਫਿਰ ਸਾਰੀ ਦੁਨੀਆ ਕਹਿਣ ਲੱਗੀ ਇਹ ਸੁਲੱਖਣੀ ਹੈ ਇਹ ਸੋਹਣੇ ਲੱਛਣਾਂ ਵਾਲੀ ਜਿਹਨੂੰ ਗੁਰੂ ਨੇ ਵਰ ਦਿੱਤੇ ਇਹਨੂੰ ਭਾਗ ਲੱਗ ਗਏ ਸੋ ਇਸ ਕਰਕੇ ਸਾਧ ਸੰਗਤ ਜੀ ਦੋਵੇਂ ਹੀ ਨਾਮ ਸਤਿਕਾਰਯੋਗ ਮਾਤਾ ਜੀ ਦੇ ਹਨ ਇਹਨਾਂ ਨੂੰ ਬਖਸ਼ਿਸ਼ ਕਰਕੇ ਅਤੇ ਫਿਰ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਅੱਗੇ ਚਾਲਾ ਪਾ ਕੇ ਸ਼ਿਕਾਰ ਖੇਡਣ ਗਏ ਹਨ ਉਬੜ ਜਿਤ ਦਿਸ਼ ਘਨੀ ਨਿਹਾਰੀ ਜਿੱਧਰ ਬਹੁਤ ਸੰਘਣਾ ਜੰਗਲ ਸੀਗਾ ਸ਼ਿਕਾਰ ਉਸ ਜੰਗਲ ਵਿੱਚ ਜਾ ਕੇ ਖੇਡਿਆ ਹੈ ਗਈ ਤਹਾਂ ਪ੍ਰਭ ਕੀ ਅਸਵਾਰੀ ਮਹਾਰਾਜ ਘੋੜੇ ਤੇ ਸਵਾਰ ਫੌਜਾਂ ਸਮੇਤ ਬਾਜ ਸ਼ਿਕਰੇ ਸ਼ੀਚਾਨੇ ਕੁਈਆਂ ਲੱਗਰ ਝੱਗਰ ਵਗੈਰਾ ਸ਼ਿਕਾਰੀ ਪੰਛੀ ਔਰ ਸ਼ਿਕਾਰੀ ਕੁੱਤੇ ਲੈ ਕੇ ਪਹੁੰਚ ਗਏ ਹਨ ਸ਼ਿਕਾਰਗਾਹ ਦੇ ਵਿੱਚ ਦੋਹਰਾ ਬਹਿਸਲਤਾ ਐਰਾਵਤੀ ਸਾਧ ਸੰਗਤ ਜੀ ਜੋ ਰਾਵੀ ਨਦੀ ਵਗਦੀ ਹੈ ਅੱਜ ਕੱਲ੍ਹ ਉਹਨੂੰ ਰਾਵੀ ਕਹਿੰਦੇ ਹਾਂ ਪੁਰਾਤਨ ਨਾਮ ਐਰਾਵਤੀ ਹੈ ਉਸ ਰਾਵੀ ਨਦੀ ਦੇ ਕੰਢੇ 'ਤੇ ਸਤਿਗੁਰੂ ਜੀ ਸ਼ਿਕਾਰ ਖੇਡ ਰਹੇ ਹਨ ਦਿਸਤੇ ਉਰੇ ਕਿਤੇ ਉਸ ਤੋਂ ਉਰਾਂ ਕਈ ਮੀਲ ਖੁੱਲ੍ਹਾ ਝੱਲ ਹੁੰਦਾ ਸੀ ਅੱਜ ਇਹਨੂੰ ਕਾਨੂੰਵਾਣ ਦਾ ਛੰਭ ਵੀ ਕਹਿੰਦੇ ਹਾਂ ਇਹ ਵੀ ਉਸੇ ਇਲਾਕੇ ਵਿੱਚ ਹੈ ਕਿਉਂਕਿ ਮਹਾਰਾਜ ਰਮਦਾਸ ਪਿੰਡ ਬਾਬਾ ਬੁੱਢਾ ਜੀ ਦੇ ਭੋਗ ਤੋਂ ਬਾਅਦ ਉੱਥੇ ਠਹਿਰੇ ਹੋਏ ਸਨ ਰਾਵੀ ਦਾ ਕਿਨਾਰਾ ਨੇੜੇ ਹੈ ਰਾਵੀ ਦੇ ਉਰਲੇ ਪਾਸੇ ਮਹਾਰਾਜ ਸ਼ਿਕਾਰ ਖੇਡਦੇ ਫਿਰਦੇ ਹਨ ਵਿਚਰਤ ਹੇਤ ਸ਼ਿਕਾਰ ਕੇ ਮਹਾਰਾਜ ਸ਼ਿਕਾਰ ਦੇ ਵਾਸਤੇ ਵਿਚਰਦੇ ਹਨ ਸ਼੍ਰੀ ਗੁਰ ਜਲਦ ਵਿਵੇਕ ਮਹਾਰਾਜ ਜੋ ਗਿਆਨ ਦੇ ਸਮੁੰਦਰ ਹਨ ਬ੍ਰਹਮ ਗਿਆਨ ਸਤਿਗੁਰਾਂ ਦੇ ਹਿਰਦੇ ਵਿੱਚ ਹੈ ਅਤੇ ਬਾਹਰੀ ਰਾਜਿਆਂ ਵਾਲੀ ਲੀਲਾ ਕਰ ਰਹੇ ਹਨ ਬਾਦਸ਼ਾਹਾਂ ਵਾਲੀ ਮੀਰੀ ਔਰ ਪੀਰੀ ਦੋਵਾਂ ਦੇ ਮਾਲਕ ਮੀਰੀ ਸਾਧ ਸੰਗਤ ਜੀ ਬਾਦਸ਼ਾਹੀ ਨੂੰ ਕਹਿੰਦੇ ਹੈ ਰਾਜ ਸੱਤਾ ਸੱਚੇ ਪਾਤਸ਼ਾਹ ਜੀ ਨੇ ਮੀਰੀ ਅਤੇ ਪੀਰੀ ਦੋਵੇਂ ਇਕੱਠੀਆਂ ਕੀਤੀਆਂ ਦੋਵੇਂ ਤੇਗਾਂ ਗਾਤਰੇ ਪਾਈਆਂ ਦੋ ਤਲਵਾਰੀ ਬੱਧੀਆਂ ਇੱਕ ਮੀਰੀ ਦੀ ਇੱਕ ਪੀਰ ਦੀ ਇੱਕ ਅਜ਼ਮਤ ਦੀ ਇੱਕ ਰਾਜ ਦੀ ਇੱਕ ਰਾਖੀ ਕਰੇ ਵਜ਼ੀਰ ਦੀ ਮਹਾਰਾਜ ਸੱਚੇ ਪਾਤਸ਼ਾਹ ਨੇ ਦੋ ਤਲਵਾਰਾਂ ਬੰਨੀਆਂ
एक मीरी दी बादशाही दी राज सत्ता दी एक पीरी दी भगती ते ज्ञान दी सच्चे पातशाह महाराज शिकार खेड रहे हन। चौपाई देखी जब उद्यान महान, बड़ा संघना जंगल है, उस जंगल विच सतगुरु शिकार खेडन पहुंचे हन। मिलियो एक मानव तह आन, ओने नु एक बंदा उत्थे महाराज दी शरण विच आके मिलिया है। हिंदू हो तो हेर गुरपूरन, ओ हिंदू सीगा बड़ा दुखी सी, ते महाराज पूरे सतगुरां दा जाहो जलाल वेख के हाजिर होया है। चरण कमल बंदे तिन तूरन, उस हिंदू ने आ के महाराज छेवें पातशाह दे चरणां ते मत्था टेकिया। उन कर जोर बताय इस बात, महाराज नू हाथ जोड़ के अपना दुखड़ा रो के सुनाया। निकट दुष्ट गो कर ते कहात, महाराज साडे इलाके विच तुरक बड़ा सानू दुख दिंदे हां, साड़ियां बहुआ बेटियां दी इज्जत भी वह सुरक्षित नहीं छड़दे, साढ़े घरों माल डंगर खो के लै जाते, साढ़े सामने गऊं मार देंदे हन। तिनके बसन है आवत सोई, ते महाराज उन्हां ते साडा कोई जोर नहीं चलदा, वह तुरकां नूं मुसलमानां नूं कोई रोकण वाला नहीं, सरकार उन्हां दे पक्ष दी है, साड़ी कोई नहीं सुनदा, सरकार उन्हां दी है, वह जबरदस्ती साढ़े घरां विच वड़ जांदे ने, ते महाराज साड़िया बहुआ बेटियां धियां भैणां दी इज्जत खराब करदे ने, सानू बहुत ज़्यादा दुरकार के रखदे ने, पैर दी जुत्ती तरह रखदे ने सानू। साध संगत जी, ये तां 700 साल मुहम्मद बिन कासिम तो मुहम्मद गोरी तो लै के औरंगजेब तक का इतिहास पढ़ लो, हिंदुस्तान नू मुगलां ने पठाणा ने चुगत्तियां ने कई मुगलां दे मुसलमानां दे कई खानदान होए ने, गुलाम वंश होया और इस तरह मुगल वंश होया, उस तो पहला पठाणा दा भी राज रहा है, ये बहुत जुल्म करया करदे सन। भाई गुरदास जी ने अपनी बाणी विच लिखिया, मारन गऊ गरीब नू धरती उपर पाप बिथारा, गऊ गरीब नू मारदे सन, धरती ते पाप करदे सन, जुल्म करदे सन, ते सतगुरु सच्चे पातशाह महाराज नू ओ गरीब अरदास करदा हिंदू, कहिंदा महाराज साडा जीवना मुहाल हो गया है, साडी जिंदगी कोई नहीं, असी बड़े दुखी हाँ। करत ओज को मैं तह जोई, महाराज ओ जिहड़े तुरक ने जबरदस्ती जोर दिखाई करदे ने साडे नाल, अपना जोर दिखांदे ने, सुने सतगुर सो आगे करियो, महाराज सानू उन्हां तों बचाओ। उस हिंदू की पुकार सुन के महाराज कहिंदे, दस कित्थे रहिंदे ने, जरा सानू बखा तां सही, वेखिए किन्ना कु जोर है उन्हां विच। है तो भाई चाले रिस धरियो, शिकार खेडण जाना सी, गुरु साहब उधर नूं तुर पए हन फौजां समेत, उते निकट ही जाए निहारे, उह नेड़े ही 2-4 मील दे उत्ते पिंड सीगा जिथों दे तुरक हिंदुआं उत्ते बड़ा जुल्म करदे सन। महाराज ने जा वेख्या पिंड, खड़ग निकास्यो तत छिन मारे, उसे वेले तेगा कढ़ के गुरु के सिख पै गए, ते पलो पली दे विच सफाइयां कर दित्तियां, अड़े सो झड़े शरण परे सो तरे, ये महाराज का बिरद है, जिहड़ा अगों अड़ेगा वह झटक दिता जाएगा, जिहड़ा शरण पएगा सो तरेगा। सो खालसे ने तेगा धू लईआं ते पै गए उन्हां जालमां दे गल, भज चले कुछ घेर प्रहारे, कहिंदे कुछ भज के दौड़ के ते कुछ घेर घेर के मार दिते, खंड खंड कर धर पर डारे, टोटे टोटे करके सुट दिते, हंकारी जिहड़े गरीबां नूं तंग करदे दुख दिंदे सन। ग्राम समीप हुतो तिन केरा, उन्हां दा पिंड नेड़े सीगा ते बहुत जालम सन, एक जगह दी गल नहीं, इह पूरे हिंदुस्तान दा ही इह साध संगत जी इतिहास रहा है। कश्मीर की आपां गल करदे आं, गुरु तेग बहादुर साहब महाराज के समय सूबा शेर अफगान ने सवा सवा मण जनेऊ औरंगजेब के समय तोड़ के रोज़ रोटी खानी ते जुल्म करना। गुरु साहब के चरणों में कश्मीरी पंडित आए, कहिंदे सच्चे पातशाह साडा धर्म बचाओ, बाहें हमारी पकड़िए गुरु ते गुरु हरगोबिंद के नंद, हे गुरु हरगोबिंद के पुत्र गुरु तेग बहादुर साहब साड़ी बाँह फड़ो, सानू औरंगजेब के जुल्मां तों बचाओ। तो महाराज गुरु तेग बहादुर साहब ने इस मजलूम कौम की बाँह फड़ी सी,
ਅੱਜ ਗੱਲ ਵੱਖਰੀ ਹੋ ਗਈ। ਉਹ ਭੁੱਲ ਹੀ ਗਏ ਉਸ ਇਤਿਹਾਸ ਨੂੰ, ਉਸ ਤਵਾਰੀਖ ਨੂੰ ਜਿਹੜਾ ਸੱਚੇ ਪਾਤਸ਼ਾਹ ਜੀ ਨੇ ਇਤਿਹਾਸ ਦਾ ਪਾਸਾ ਪਲਟਿਆ ਸੀ। ਉਹ ਉਹਨਾਂ ਨੇ ਸਕੂਲਾਂ ਕਾਲਜਾਂ 'ਚ ਪੜ੍ਹਾਉਣਾ ਵੀ ਬੰਦ ਕਰ ਦਿੱਤਾ। ਇੱਕ ਅਸੀਂ ਹਾਂ ਵੀ ਅਸੀਂ ਕਹਿੰਦੇ ਹਾਂ ਵੀ ਅਸੀਂ ਸੁਣਾਉਣਾ ਵੀ ਬੰਦ ਕਰ ਦਈਏ। ਉਹ ਤਾਂ ਸਾਡਾ ਇਤਿਹਾਸ ਖਤਮ ਕਰਨਾ ਹੀ ਚਾਹੁੰਦੇ ਆ, ਅਤੇ ਅਸੀਂ ਵੀ ਚਾਹੁੰਦੇ ਹਾਂ ਵੀ ਅਸੀਂ ਆਪਣਾ ਇਤਿਹਾਸ ਬੰਦ ਕਰ ਦਈਏ, ਕਿਸੇ ਨੂੰ ਸੁਣਾਈਏ ਹੀ ਨਾ। ਇਹ ਅਸੀਂ ਨਹੀਂ ਕਹਿ ਰਹੇ, ਸਾਡੇ 'ਚ ਕਹਿੰਦੇ ਕੋਈ ਹੋਰ ਹੀ ਬੋਲਦਾ ਜਿਹੜਾ ਚਾਹੁੰਦਾ ਵੀ ਸਿੱਖਾਂ ਦਾ ਇਤਿਹਾਸ, ਗੁਰੂਆਂ ਦਾ ਇਤਿਹਾਸ ਖਤਮ ਹੋ ਜਾਏ। ਮਹਾਰਾਜ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਾਧ ਸੰਗਤ ਜੀ ਇਸ ਹਿੰਦੂ ਧਰਮ ਦੀ ਰਾਖੀ ਕੀਤੀ ਹੈ। ਗੁਰੂ ਤੇਗ ਬਹਾਦਰ ਸਾਹਿਬ ਨੇ ਹਿੰਦੂ ਧਰਮ ਦੀ ਰਾਖੀ ਕੀਤੀ ਹੈ। ਕਲਗੀਧਰ ਪਾਤਸ਼ਾਹ ਨੇ ਇਸ ਧਰਮ ਦੀ ਰਾਖੀ ਕੀਤੀ ਹੈ। ਅੱਜ ਅਫਸੋਸ ਹੈ ਵੀ ਅਸੀਂ ਉਸ ਇਤਿਹਾਸ ਨੂੰ ਸਕੂਲਾਂ ਕਾਲਜਾਂ ਯੂਨੀਵਰਸਿਟੀਆਂ 'ਚ ਪੜ੍ਹਾਉਣਾ ਬੰਦ ਕਰਕੇ, ਅਤੇ ਉਹਦੀ ਥਾਂ 'ਤੇ ਗੁਰੂਆਂ ਦੀ ਨਿੰਦਾ ਵਾਲਾ ਇਤਿਹਾਸ, ਗੁਰੂ ਸਾਹਿਬ ਜੀ ਮਹਾਰਾਜ ਦੀ ਮਹਿਮਾ ਘਟਾਉਣ ਵਾਲਾ ਇਤਿਹਾਸ ਸੁਣਾਇਆ ਜਾ ਰਿਹਾ। ਖਾਲਸਾ ਜੀ, ਇਹ ਸਾਡੀ ਜ਼ਿੰਮੇਵਾਰੀ ਹੈ ਹੁਣ ਵੀ ਆਪਾਂ ਆਪਣੇ ਬੱਚਿਆਂ ਨੂੰ ਇਤਿਹਾਸ ਸੁਣਾਈਏ ਤਾਂ ਕਿ ਸਾਡਾ ਖਾਲਸਾ ਪੰਥ ਚੜ੍ਹਦੀਆਂ ਕਲਾਂ ਵਿੱਚ ਰਹੇ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਪਹੁੰਚ ਗਏ ਹਨ ਅਤੇ ਉਸ ਪਿੰਡ ਦੇ ਵਿੱਚ ਸੋਧਾ ਲਾਇਆ ਜ਼ਾਲਮਾਂ ਨੂੰ। ਸੁਣਿਓ ਰੌਰਤ ਹੈ ਤਿਸ ਬੇਰਾ, ਕਹਿੰਦੇ ਜਦੋਂ ਰੌਲਾ ਸੁਣਿਆ ਅਤੇ ਉਹ ਜਿਹੜੇ ਤੁਰਕ ਸੀ ਉਹ ਦੌੜੇ ਹਨ, ਚਾਂਪ ਬੰਦੂਕ ਸੰਭਾਰਤ ਆਏ, ਉਹ ਬੰਦੂਕਾਂ ਲੈ ਕੇ ਤੀਰ ਕਮਾਨ ਲੈ ਕੇ ਲੜਨ ਨੂੰ ਆ ਗਏ ਅੱਗੋਂ ਦੀ। ਮਰੇ ਦੇਖ ਕਰ ਸਮੁੱਖ ਚਲਾਏ, ਤੇ ਸਾਹਮਣੇ ਵੇਖ ਕੇ ਗੋਲੀ ਚੱਲੀ, ਦੋਵਾਂ ਪਾਸਿਆਂ ਤੋਂ ਲੜਾਈ ਸ਼ੁਰੂ ਹੋ ਗਈ। ਸਭ ਸੈਨਾ ਗੁਰ ਕੀ ਤਬ ਤਹਾਈ, ਗੁਰੂ ਦੀ ਸਾਰੀ ਫੌਜ ਜਿਹੜੀ ਸ਼ਿਕਾਰ ਖੇਡਣ ਚੜੀ ਸੀ ਜੰਗ ਵਿੱਚ ਜੁੱਝ ਗਈ। ਤਜੀਤ ਫੰਗ ਸ਼ਲਖ ਸਮਦਾਈ, ਕਾੜ ਕਾੜ ਕਰਦੀਆਂ ਗੋਲੀਆਂ ਚਲਾਣੀਆਂ ਸ਼ੁਰੂ ਕਰ ਦਿੱਤੀਆਂ ਸੂਰਮਿਆਂ ਨੇ। ਗੁਲਕਾਂ ਲੱਗੀ ਮਰੇ ਇੱਕ ਵਾਰੀ, ਕਹਿੰਦੇ ਗੋਲੀਆਂ ਲੱਗੀਆਂ ਤੇ ਬਹੁਤ ਤੁਰਕ ਮਾਰੇ ਗਏ। ਭਾਜੇ ਜੀਤ ਤ੍ਰਾਸ ਕੋ ਤਹਰੀ, ਜਿਹੜੇ ਕੁਝ ਜਿਉਂਦੇ ਸੀ ਉਹ ਭੱਜ ਗਏ ਤੇ ਬਾਕੀ ਸੋਧਾ ਲੱਗ ਗਿਆ, ਸਾਰੇ ਝਟਕ ਮਾਰ ਦਿੱਤੇ, ਤੇਗਾਂ ਨਾਲ ਝਟਕ ਦਿੱਤੇ, ਗੋਲੀਆਂ ਨਾਲ ਭੁੰਨ ਦਿੱਤੇ। ਗ੍ਰਾਮ ਛਾਪਰੀ ਕੋ ਗਨ ਕਹਲੇ, ਇਹ ਛਾਪਰੀ ਪਿੰਡ ਸੀ ਸਾਧ ਸੰਗਤ ਜੀ ਜਿੱਥੇ ਇਹ ਜੰਗ ਹੋਇਆ, ਤੇ ਉੱਥੋਂ ਛਾਪਰੀ ਦੇ ਤੁਰਕ ਸਾਰੇ ਸੋਧੇ ਗਏ। ਬਸ ਹੈ ਜਮਨ ਜੇ ਅੱਗੀ ਵਿਸਾਲੇ, ਇਹ ਬੜੇ ਪਾਪੀ ਲੋਕ ਸਨ, ਮਾਰਨ ਗਊ ਗਰੀਬ ਨੂੰ ਧਰਤੀ ਉੱਪਰ ਪਾਪ ਬਿਥਾਰਾ, ਪਾਪ ਕਰਦੇ ਸਨ, ਮੁਜਲੂਮਾਂ ਨੂੰ, ਗਰੀਬਾਂ ਨੂੰ, ਗਊਆਂ ਨੂੰ ਮਾਰਦੇ ਸਨ। ਸੁਪਹਟ ਪਹੁੰਚ ਤਿੰਨ ਆਗ ਲਗਾਈ, ਗੁਰੂ ਕੀ ਫੌਜ ਨੇ ਜਾ ਕੇ ਫਿਰ ਸੋਧਾ ਲਾ ਦਿੱਤਾ, ਅੱਗ ਲਾ ਦਿੱਤੀ। ਜਰ ਕਰ ਛਾਰ ਪਹੀ ਸਮਦਾਈ, ਛਾਪਰੀ ਦਾ ਨਾਸ ਕਰ ਦਿੱਤਾ, ਨਾਮੋ ਨਿਸ਼ਾਨ ਮਿਟਾ ਦਿੱਤਾ ਤੁਰਕਾਂ ਦਾ। ਪਾਪੀ ਤੁਰਕ ਜਿਤਕ ਤਹਿ ਹੇਰੇ, ਜਿੰਨੇ ਕੁ ਪਾਪੀ ਸਨ, ਗਰੀਬ ਨੂੰ ਨਹੀਂ ਮਾਰਿਆ, ਮੁਸਲਮਾਨ ਚੰਗੇ ਵੀ ਸਨ, ਇਹ ਨਹੀਂ ਵੀ ਚੰਗੇ ਮੁਸਲਮਾਨ ਵੀ ਮਾਰ ਦੇਣੇ, ਨਾ। ਜਿਹੜਾ ਤੁਰਕ ਹੈ ਨਾ, ਜਿਹੜਾ ਜਿਹਦਾ ਮਨ ਬੇਈਮਾਨ ਹੈ, ਜਿਹੜਾ ਈਰਖਾਲੂ ਹੈ, ਉਹਨੂੰ ਮਹਾਰਾਜ ਨੇ ਮਾਰਿਆ, ਬਾਕੀ ਕੋਈ ਮੁਸਲਮਾਨ ਹੋਵੇ ਹਿੰਦੂ ਹੋਵੇ ਉਹ ਨਹੀਂ ਮਾਰਿਆ। ਜਿਹੜੇ ਜ਼ਾਲਮ ਸਨ ਪਾਪੀ ਸਨ, ਕਾਟੇ ਖੜਗਣ ਸੋ ਤਿਸ ਬੇਰੇ, ਉਹ ਤੇਗਾਂ ਨਾਲ ਝੜਕ ਦਿੱਤੇ ਨੇ। ਧਰਨੀ ਤਿਹਨ ਹੁਤੀ ਤਨ ਔਰ, ਸਾਧ ਸੰਗਤ ਜੀ ਉਸ ਵੇਲੇ ਧਰਤੀ ਜਿਹੜੀ ਸੀ ਉਹ ਗਊ ਦੀ ਤਰ੍ਹਾਂ ਸੀ ਨਿਮਾਣੀ, ਅਤੇ ਉਹਦੀ ਰਾਖੀ ਲਈ ਆਏ ਸਨ ਗੁਰੂ ਸਾਹਿਬ ਜੀ। ਧਰਤੀ ਨੇ ਪੁਕਾਰ ਕੀਤੀ ਸੀ ਅਕਾਲ ਪੁਰਖ ਦੇ ਚਰਨਾਂ ਵਿੱਚ। ਗੁਰਬਾਣੀ 'ਚ ਪੰਕਤੀ ਆਉਂਦੀ ਹੈ, ਕਲਮਲ ਹੋਈ ਮੇਦਨੀ, ਮੇਦਨੀ ਧਰਤੀ ਨੂੰ ਕਹਿੰਦੇ ਨੇ, ਕਲਮਲ ਪਾਪਾਂ ਨਾਲ ਮੈਲੀ ਹੋਈ, ਪਾਪਾਂ ਨਾਲ ਲਿਬੜੀ ਹੋਈ, ਵਿਆਕਲ ਹੋਈ ਧਰਤੀ, ਕਲਮਲ ਹੋਈ ਮੇਦਨੀ, ਅਰਦਾਸ ਕਰੇ ਲਿਵ ਲਾਏ, ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਕਰਦੀ ਹੈ, ਸੱਚੇ ਸੁਣਿਆ ਕੰਨ ਦੇ ਧੀਰਕ ਦੇਵੈ ਸਹਿਜ ਸੁਭਾਏ। ਅਕਾਲ ਪੁਰਖ ਨੇ ਅਰਦਾਸ ਸੁਣ ਲਈ, ਛੇਵੇਂ ਪਾਤਸ਼ਾਹ ਦੇ ਰੂਪ 'ਚ ਪ੍ਰਗਟ ਹੋਏ ਅਤੇ ਜ਼ਾਲਮਾਂ ਨੂੰ ਸੋਧਾ ਲਾਇਆ। ਧਰ ਸੁਰ ਜਤ ਆਈ ਤਿਸ ਠੌਰ, ਅਤੇ ਸਾਧ ਸੰਗਤ ਜੀ ਧਰਤੀ ਮਹਾਰਾਜ ਦੇ ਚਰਨਾਂ 'ਚ ਪੁਕਾਰ ਕਰਨ ਲਈ ਆਈ ਕਿ ਸੱਚੇ ਪਾਤਸ਼ਾਹ ਤੁਸੀਂ ਇੱਦਾਂ ਹੀ ਸਾਡਾ ਭਾਰ ਹੌਲਾ ਕਰੋ, ਜ਼ਾਲਮਾਂ ਨੂੰ ਸੋਧ ਕੇ ਦੁਸ਼ਟਾਂ ਦਾ ਨਾਸ ਕਰਕੇ। ਸੋ ਖਾਲਸਾ ਜੀ, ਇਸ ਤਰ੍ਹਾਂ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਜੀ ਨੇ ਦੁਸ਼ਟਾਂ ਨੂੰ ਵੀ ਸੋਧਿਆ, ਗਊ ਗਰੀਬ ਦੀ ਰੱਖਿਆ ਕੀਤੀ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਧ ਸੁਆਮੀ ਸੰਧਾ ਮਹਾਬਲੀ ਸਤਿਗੁਰੂ ਜੀ ਦੀ ਇਹ ਪਾਵਨ ਕਥਾ ਅਗਲੇ ਪ੍ਰਕਰਣ